ਨਮਸਕਾਰ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ। ਆਪ ਜੀ ਦਾ ਦਿਹਾਤੀ ਜੜੀ ਬੂਟੀ ਚੈਨਲ ਦੇਖਣ ਲਈ ਹਾਰਦਿਕ ਸਵਾਗਤ। ਅੱਜ ਮੈਂ ਤੁਹਾਨੂੰ ਇੱਕ ਐਸੀ ਜੜੀ ਬੂਟੀ, ਚਮਤਕਾਰੀ ਜੜੀ ਬੂਟੀ ਦੇ ਬਾਰੇ ਵਿੱਚ ਦੱਸਣ ਜਾ ਰਿਹਾ ਹਾਂ, ਜਿਹੜੀ ਕਿ ਆਯੁਰਵੇਦ ਭਾਸ਼ਾ ਵਿੱਚ, ਆਯੁਰਵੇਦਿਕ ਗ੍ਰੰਥਾਂ ਦੇ ਵਿੱਚ ਜਿਸ ਨੂੰ ਕਿ ਇੱਕ ਚਮਤਕਾਰੀ ਬੂਟੀ ਦੇ ਨਾਵਾਂ ਵਿੱਚ ਗਿਣਿਆ ਗਿਆ ਹੈ। ਇਹ ਬੂਟੀ ਹੈ ਕਿ ਇਸ ਬੂਟੀ ਦੇ ਗੁਣ ਕੀ ਹਨ, ਇਸ ਨੂੰ ਕਿਹੜੀਆਂ ਜਾਂ ਇਸ ਦੇ ਨਾਲ ਕਿਹੜੀਆਂ ਦਵਾਈਆਂ ਬਣਦੀਆਂ ਹਨ ਜੋ ਮਨੁੱਖ ਦੇ ਸਰੀਰ ਦੇ ਲਈ ਲਾਹੇਵੰਦ ਹਨ। ਇਹ ਜੋ ਮੈਂ ਤੁਹਾਨੂੰ ਬੂਟੀ ਦਿਖਾ ਰਿਹਾ ਹਾਂ, ਇਸ ਬੂਟੀ ਦਾ ਨਾਮ ਹੈ ਬਾਸਾ ਜਾਂ ਅੜੂਸਾ। ਇਸ ਬੂਟੀ ਦਾ ਨਾਮ ਹੈ। ਇਸ ਬੂਟੀ ਨੂੰ ਹਿੰਦੀ ਭਾਸ਼ਾ ਵਿੱਚ ਜਿਹੜਾ ਹੈ, ਇਸ ਦਾ ਨਾਮ ਹੈ ਅੜੂਸਾ, ਵਸੈਟਾ, ਬਾਸਾ ਜਾਂ ਵਾਸਾ। ਬੰਗਾਲੀ ਵਿੱਚ ਇਸ ਦਾ ਨਾਮ ਹੈ ਬਾਸਕ, ਗੁਜਰਾਤੀ ਵਿੱਚ ਅਰੂਸੋ ਆਦਿ ਨਾਮ ਹਨ। ਤੇਲਗੂ ਵਿੱਚ ਆੜਾਸਾਰ, ਲੈਟਿਨ ਭਾਸ਼ਾ ਵਿੱਚ ਇਸ ਦਾ ਨਾਮ ਆਦਾ ਟੋਰਾ ਬਾਸਿਕਾ ਹੈ। ਆਮ ਕਰਕੇ ਇਸ ਬੂਟੀ ਨੂੰ ਪੰਜਾਬੀ ਵਿੱਚ ਬਸੂਟੀ, ਬਾਸਾ ਜਾਂ ਵਿਅੰਕਣ ਨਾਂ ਨਾਲ ਜਾਣਿਆ ਜਾਂਦਾ ਹੈ। ਜੇਕਰ ਫਿਰ ਵੀ ਤੁਸੀਂ ਇਸ ਜੜੀ ਬੂਟੀ ਦੀ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਮੇਰੀ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖੋ, ਤਾਂ ਕਿ ਤੁਹਾਨੂੰ ਇਸ ਜੜੀ ਬੂਟੀ ਦੇ ਗੁਣਾਂ ਦਾ ਪਤਾ ਲੱਗ ਸਕੇ। ਮੇਰਾ ਮਕਸਦ ਜੋ ਹੈ, ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਸਿਰਫ ਇੰਨਾ ਹੈ ਕਿ ਮਨੁੱਖਤਾ ਦੀ ਭਲਾਈ, ਮਨੁੱਖਤਾ ਦੀ ਸਿਹਤ ਜਿਹੜੀ ਹੈ ਨਿਰੋਗ ਰਹੇ। ਇਹ ਜਿਹੜੀ ਬੂਟੀ ਹੈ, ਸਿਰਫ ਇਸ ਬੂਟੀ ਦੀ, ਅੜੂਸਾ ਬੂਟੀ ਦੀ ਸਿਰਫ ਇੱਕ ਟਾਹਣੀ ਹੈ ਜਿਸ ਤੇ ਇਸ ਟਾਈਮ ਤੇ ਫੁੱਲ ਲੱਗੇ ਹੋਏ ਹਨ। ਇਹ ਦੇਖੋ, ਇਹ ਜਿਹੜੀ ਬੂਟੀ ਹੈ ਆਮ ਕਰਕੇ ਦਿਹਾਤ ਵਿੱਚ ਜਾਂ ਜ਼ਿਆਦਾਤਰ ਜਿਹੜੇ ਪਹਾੜੀ ਖੇਤਰ ਵਿੱਚ ਇਹ ਬੂਟੀ ਜਿਹੜੀ ਆਮ ਪਾਈ ਜਾਂਦੀ ਹੈ। ਇਸ ਦਾ ਬੂਟਾ ਜਿਹੜਾ ਹੈ ਕੋਈ 10-12 ਫੁੱਟ ਉੱਚਾ ਹੋ ਹੀ ਜਾਂਦਾ। ਇਸ ਦੇ ਜਿਹੜੇ ਪੱਤੇ ਹਨ ਤਕਰੀਬਨ 2 ਜਾਂ 3 ਇੰਚ ਚੌੜੇ ਹੁੰਦੇ ਹਨ, 6-7 ਇੰਚ ਲੰਬੇ ਹੁੰਦੇ ਹਨ। ਇਹਨਾਂ ਪੱਤਿਆਂ, ਇਸ ਦੇ ਪੱਤੇ ਜਿਹੜੇ ਹਨ ਥੋੜ੍ਹੇ ਨੋਕਦਾਰ ਹੁੰਦੇ ਨੇ। ਅਸ਼ੁੱਧੀਆਂ ਦੇ ਲਈ ਜਾਂ ਇਲਾਜ ਦੇ ਲਈ ਇਸ ਬੂਟੇ ਦੇ ਸਾਰੇ ਹੀ ਪੌਦੇ ਨੂੰ ਵਰਤਿਆ ਜਾਂਦਾ। ਪੱਤੇ, ਫੁੱਲ, ਫਲ ਤੇ ਇਸ ਦੀਆਂ ਜੜ੍ਹਾਂ, ਕਹਿਣ ਤੋਂ ਭਾਵ ਕਿ ਇਸ ਦਾ ਸਾਰਾ ਪਚਾਂਗ ਹੀ ਜਿਹੜਾ ਹੈ ਉਹ ਦਵਾਈਆਂ ਦੇ ਕੰਮ ਆਉਂਦਾ, ਬਿਮਾਰੀਆਂ ਨੂੰ ਠੀਕ ਕਰਨ ਦੇ ਲਈ ਸਹਾਈ ਹੈ। ਇਸ ਬੂਟੀ ਦੇ ਜਿਹੜੇ ਗੁਣ ਕੀ ਹਨ, ਹੋਰ ਗੁਣ ਕੀ ਹਨ ਕਿ ਇਹ ਵਾਤ ਰੋਗ, ਕਫ ਰੋਗ, ਬੁਖਾਰ, ਜਿਹੜਾ ਕਦੇ ਬੁਖਾਰ ਕਿਸੇ ਨੂੰ ਦਾ ਬਿਲਕੁਲ ਵੀ ਖਤਮ ਨਹੀਂ ਹੁੰਦਾ, ਚਮੜੀ ਦੇ ਰੋਗਾਂ ਦਾ ਇਲਾਜ ਵੀ ਇਹਦੇ ਨਾਲ ਹੁੰਦਾ। ਇਸ ਬਿਮਾਰੀ ਦੀ ਖਾਸ ਜਿਹੜੀ ਅਸ਼ੁੱਧੀ ਹੈ ਉਹ ਹੈ ਖਾਂਸੀ ਜਾਂ ਦਮੇ ਦੇ ਰੋਗਾਂ ਦੀਆਂ ਦਵਾਈਆਂ। ਅੱਜ ਮੈਂ ਤੁਹਾਨੂੰ ਜਿਹੜੀ ਇਹ ਜਾਣਕਾਰੀ ਦੇਣ ਜਾ ਰਿਹਾ ਹਾਂ, ਇਹਦੇ ਵਿੱਚ ਕੁਝ ਅਜਿਹੇ ਇਲਾਜ ਹਨ ਜਿਸ ਨੂੰ ਤੁਸੀਂ ਆਪ ਹੀ ਘਰ ਕਰ ਸਕਦੇ ਹੋ। ਘਰ ਆਪਣੀ ਬਿਮਾਰੀ ਦਾ ਇਲਾਜ ਤੁਸੀਂ ਆਪ ਹੀ ਘਰ ਹੀ ਕਰ ਸਕਦੇ ਹੋ ਤੇ ਆਪਣੇ ਸਮੇਂ ਦੀ ਬਚਤ ਕਰ ਸਕਦੇ ਹੋ। ਜੇਕਰ ਕਿਸੇ ਮਰੀਜ਼ ਨੂੰ ਦਮਾ ਜਾਂ ਖਾਂਸੀ ਦੀ ਬਿਮਾਰੀ ਹੈ, ਜਿਸ ਦੇ ਫੇਫੜਿਆਂ ਦੇ ਵਿੱਚ ਖਾਸ ਕਰਕੇ ਕਫ ਹੈ, ਕਫ ਜੰਮਿਆ ਹੋਵੇ, ਉਸ ਦੇ ਲਈ ਇਸ ਬੂਟੀ ਦੇ ਸੁੱਕੇ ਪੱਤਰ ਜਿਹੜੇ ਆ ਦੇਖੋ, ਇਸ ਦੇ ਸੁੱਕੇ ਪੱਤਰ ਜੋ ਸ਼ਾਮ ਵਿੱਚ ਸੁਕਾਏ ਹੋਣ
ਛਾਇਆ 'ਚ ਸੁਕਾਏ ਹੋਣ ਲੈ ਲਓ। ਲਗਭਗ ਇਸ ਦੇ ਪੱਤੇ ਜਿਹੜੇ ਹਨ 100 ਗ੍ਰਾਮ ਲਓ ਤੇ ਇਹਨਾਂ ਪੱਤਿਆਂ ਨੂੰ ਲੈ ਕੇ ਇਹ ਤੋਂ ਜਿਹੜੀ ਹੈ ਉਹ ਦਮੇ ਦੀ ਦਵਾਈ ਬਣਦੀ ਹੈ। ਇਸ ਦੇ 100 ਗ੍ਰਾਮ ਪੱਤੇ ਲਓ, ਉਸ ਦੇ ਵਿੱਚ 100 ਗ੍ਰਾਮ ਥੋੜੀ ਮੋਟੀ ਜਿਹੜੀ ਹੈ ਹਲਦੀ ਲਓ, ਦੋਵਾਂ ਨੂੰ ਪੀਸ ਲਓ, ਕੁੱਟ ਪੀਸ ਲਓ, ਥੋੜੀ ਦੜਫੜ ਰੱਖੋ ਤੇ ਇਸ ਨੂੰ ਚਿਲਮ ਦੇ ਵਿੱਚ ਪਾ ਕੇ ਜੋ ਵੀ ਮਰੀਜ਼, ਜੋ ਵੀ ਕੋਈ ਪੁਰਾਣੀ ਦਮੇ ਦਾ ਮਰੀਜ਼ ਹੈ, ਜਿਸ ਨੂੰ ਸਾਹ ਲੈਣ ਵਿੱਚ ਮੁਸ਼ਕਲ ਆ ਰਹੀ ਆ, ਉਹ ਇਸ ਦੇ ਪੱਤਿਆਂ ਨੂੰ ਤੇ ਹਲਦੀ ਨੂੰ ਲੈ ਕੇ ਇਸ ਦਾ ਜਿਹੜਾ ਸੂਟਾ ਹੈ ਉਹ ਆਪਣੇ ਮੂੰਹ ਦੇ ਨਾਲ ਚਿਲਮ ਦੇ ਰਾਹੀਂ ਸੂਟਾ ਖਿੱਚ ਸਕਦਾ ਹੈ, ਜਿਸ ਦੇ ਨਾਲ ਜਿਹੜੀ ਉਸ ਦੀ ਬਲਗਮ ਹੈ, ਅੰਦਰ ਜੰਮੀ ਹੋਈ ਕਫ ਹੈ, ਤੁਰੰਤ ਬਾਹਰ ਨਿਕਲ ਕੇ ਉਹ ਮਰੀਜ਼ ਠੀਕ ਹੋ ਜਾਵੇਗਾ। ਜਿਨ੍ਹਾਂ ਲੋਕਾਂ ਨੂੰ ਆਮ ਕਰਕੇ ਹਰ ਸਾਲ ਬਾਅਦ ਬੁਖਾਰ ਦੀ ਸ਼ਿਕਾਇਤ ਰਹਿੰਦੀ ਹੈ, ਹਰ ਸਾਲ ਬਾਅਦ ਬੁਖਾਰ ਆਉਂਦਾ ਹੈ, ਉਹ ਮਰੀਜ਼ ਕੀ ਕਰਨ ਕਿ ਇਸ ਬੂਟੀ ਦੀ ਇੱਕ ਉਂਗਲ ਲੰਮੀ ਜੜ ਇੰਨੀ, ਇੱਕ ਇੰਨੀ ਤਕਰੀਬਨ 3 ਬੂਟੇ ਲੰਮੀ ਜੜ ਲੈ ਲਓ, ਉਸ ਨੂੰ ਕੁੱਟ ਪੀਸ ਲਓ। ਕੁੱਟ ਪੀਸ ਕੇ ਉਸ ਵਿੱਚ 1 ਗਲਾਸ ਪਾਣੀ ਪਾਓ, ਜਾਂ ਉਤੋਂ ਅੱਧਾ ਵੀ ਤੁਸੀਂ ਪਾ ਸਕਦੇ, ਅੱਧਾ ਗਲਾਸ ਵੀ ਕਰ ਸਕਦੇ ਹੋ। ਉਸ ਨੂੰ ਪੀਸ ਕੇ ਚੰਗੀ ਤਰ੍ਹਾਂ ਉਸ ਦੇ ਵਿੱਚ ਪਾਣੀ ਦੇ ਵਿੱਚ ਮਿਕਸ ਕਰਕੇ ਉਸ ਨੂੰ ਪੁਣ ਕੇ ਜਿਸ ਵੀ ਮਰੀਜ਼ ਨੂੰ ਸਾਲਾਨਾ ਸਾਲ ਬਾਅਦ ਜਿਹੜਾ ਬੁਖਾਰ ਹੁੰਦਾ ਹੈ ਉਹ ਪੀ ਲਵੇ ਤਾਂ ਉਹਦਾ ਬੁਖਾਰ ਜਿਹੜਾ ਹੈ ਸਦਾ ਲਈ ਖਤਮ ਹੋ ਜਾਂਦਾ ਹੈ। ਇਸੇ ਤਰ੍ਹਾਂ ਕਈ ਮਰੀਜ਼ ਇਸ ਤਰ੍ਹਾਂ ਦੇ ਵੀ ਹੁੰਦੇ ਹਨ ਜਿਨ੍ਹਾਂ ਨੂੰ ਆਮ ਕਰਕੇ ਸ਼ਿਕਾਇਤ ਜਿਹੜੀ ਹੈ ਖਾਂਸੀ ਦੀ ਰਹਿੰਦੀ ਹੈ। ਇਸ ਹਾਲਤ ਵਿੱਚ ਇਸ ਬਸੂਟੀ ਜਿਹੜੀ ਬੂਟੀ ਹੈ ਜਾਂ ਅੜੂਸਾ ਜਾਂ ਵਸੈਟਾ ਹੈ, ਇਸ ਬੂਟੀ ਦੀ ਜੜ ਤਕਰੀਬਨ ਇਹ ਵੀ ਤੁਸੀਂ 3 ਫੁੱਟੇ ਦੇ ਬਰਾਬਰ ਲਓ, ਇੰਨੀ ਲੰਮੀ। ਇਸ ਵਿੱਚ ਜਿੰਨੀ ਮਾਤਰਾ ਦੇ ਵਿੱਚ ਇਸ ਬੂਟੀ ਦੀ ਜੜ ਲੈਣੀ ਹੈ ਓਨਾ ਹੀ ਇੰਨਾ ਕੁ ਅਦਰਕ ਲੈਣਾ ਹੈ, ਇੰਨਾ ਕੁ ਅਦਰਕ ਇੱਕ ਗੰਢੀ ਦੇ ਤੌਰ ਤੇ। ਇਹਨਾਂ ਦੋਵਾਂ ਨੂੰ ਪੀਸ ਲਓ, ਕੁੰਡੇ ਵਿੱਚ ਪੀਸ ਲਓ, ਹਮਾਮ ਦਸਤੇ ਵਿੱਚ ਪੀਸ ਲਓ ਤੇ ਇਸ ਵਿੱਚ 1 ਗਲਾਸ ਪਾਣੀ ਪਾ ਕੇ ਇਸ ਨੂੰ ਕਿਸੇ ਬਰਤਨ ਵਿੱਚ ਪਾ ਕੇ ਅੱਗ ਤੇ ਰੱਖੋ। ਜਦੋਂ ਇਹ ਉਬਲ ਕੇ ਤਕਰੀਬਨ ਅੱਧਾ ਗਲਾਸ ਪਾਣੀ ਰਹਿ ਜਾਏ ਤਾਂ ਇਸ ਨੂੰ ਖਾਂਸੀ ਦਾ ਮਰੀਜ਼ ਪੀ ਲਵੇ। ਕਰਨਾ ਕੀ ਹੈ ਕਿ ਇਸ ਨੂੰ ਪਹਿਲਾਂ ਥੋੜਾ ਠੰਡਾ ਕਰੋ, ਕੋਸਾ ਕਰੋ ਤੇ ਇਹਦੇ ਵਿੱਚ ਥੋੜਾ 1 ਚਮਚਾ ਜਿਹੜਾ ਹੈ ਸ਼ਹਿਦ ਦਾ ਮਿਲਾਓ ਤੇ ਫਿਰ ਉਸ ਨੂੰ ਇਹ ਪੀ ਲਓ। ਖਾਂਸੀ ਦਾ ਰੋਗ ਇਸ ਦੇ ਪੀਣ ਦੇ ਨਾਲ ਤੁਰੰਤ ਖਤਮ ਹੋਵੇਗਾ। ਖਾਸ ਕਰਕੇ ਜਿਨ੍ਹਾਂ ਦੀ ਅਸਾਧ ਖਾਂਸੀ ਵੀ ਹੁੰਦੀ ਜਿਹੜੀ ਕਿ ਠੀਕ ਨਾ ਹੋਣ ਵਾਲੀ ਹੁੰਦੀ ਹੈ। ਜੇਕਰ ਮਰੀਜ਼ ਦੇ ਜ਼ਿਆਦਾਤਰ ਜੇਕਰ ਸੁੱਕੀ ਖਾਂਸੀ ਹੈ ਉਸਨੂੰ, ਤਾਂ ਇਹਦੇ ਨਾਲ ਜਿਹੜਾ ਮਰੀਜ਼ ਹੈ ਪਿਆਜ਼ ਵਾਲੀ ਰੋਟੀ ਖਾਵੇ। ਕਹਿਣ ਤੋਂ ਭਾਵ ਕਿ ਪਿਆਜ਼ ਨੂੰ ਕੁਤਰ ਕੇ ਉਹਦੇ ਛੋਟੇ ਕੁਤਰ ਕੇ ਨਿੱਕਾ ਕਰਕੇ ਪੀਸ ਕਰਕੇ ਉਸ ਨੂੰ ਆਟੇ ਵਿੱਚ ਮਿਲਾ ਕੇ ਉਸ ਦੀ ਰੋਟੀ ਖਾਵੇ ਤਾਂ ਉਸ ਦੀ ਸੁੱਕੀ ਖਾਂਸੀ ਵੀ ਜਿਹੜੀ ਹੈ ਜਾਂ ਜਿਹਨੂੰ ਕੁੱਕਰ ਖਾਂਸੀ ਜਾਂ ਕਾਲੀ ਖਾਂਸੀ ਹੈ ਉਸ ਦੀ ਉਹ ਵੀ ਠੀਕ ਹੋ ਜਾਂਦੀ ਹੈ। ਮੇਰਾ ਇੱਥੇ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਸਿਰਫ ਇੰਨਾ ਹੈ ਕਿ ਲੋਕਾਂ ਦੀ ਭਲਾਈ, ਲੋਕਾਂ ਦੇ ਭਲੇ ਲਈ ਸਾਰਾ ਕੰਮ ਜੋ ਕੁਝ ਵੀ ਹੈ ਇਹ ਲੋਕਾਂ ਦੇ ਭਲਾਈ ਦੇ ਲਈ ਜੋ ਵੀ ਹੈ ਮੈਂ ਵੀਡੀਓ ਬਣਾਇਆ ਕਿ ਤਾਂ ਕਿ ਆਮ ਲੋਕ ਜਿਹੜਾ ਆਪਣਾ ਇਲਾਜ ਆਪਣੇ ਆਲੇ ਦੁਆਲੇ ਜਾਂ ਦਿਹਾਤੀ ਜੜੀਆਂ ਬੂਟੀਆਂ ਦੇ ਨਾਲ ਆਪ ਹੀ ਕਰ ਸਕਣ। ਸਾਥੀਓ, ਜੇਕਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਦਿਹਾਤੀ ਜੜੀ ਬੂਟੀ ਚੈਨਲ ਨੂੰ ਆਪ ਸਬਸਕ੍ਰਾਈਬ ਕਰੋ।
ਤਾਂ ਕਿ ਆਉਣ ਵਾਲੀ ਜਿਹੜੀ ਵੀਡੀਓ ਹੈ ਉਸ ਦਾ ਨੋਟੀਫਿਕੇਸ਼ਨ ਆਪ ਨੂੰ ਮਿਲ ਸਕੇ। ਆਉਣ ਵਾਲੀ ਜਿਹੜੀ ਜੜੀ ਬੂਟੀ ਹੈ ਉਸ ਦੀ ਜਾਣਕਾਰੀ ਆਪ ਜੀ ਨੂੰ ਮਿਲ ਸਕੇ। ਧੰਨਵਾਦ ਸਾਥੀਓ, ਧੰਨਵਾਦ।